ਅੱਜ ਅਸੀਂ ਆਏ ਆ ਜੀ ਬੁਲਟ ਦੀ ਸਾਊਂਡ ਚੈੱਕ ਕਰਨ। ਇਹ BS2 ਬੁਲਟ ਹੈ ਜੀ ਤੇ ਇਹ BS3 ਹੈ ਜੀ। ਇਹ ਪੁੱਠੇ ਗੇਅਰਾਂ ਵਾਲਾ ਜੀ। ਇਹ 2009 ਮਾਡਲ ਹੈ ਜੀ ਪੁੱਠੇ ਗੇਅਰਾਂ ਵਾਲਾ, ਤੇ ਇਹ 2014 ਮਾਡਲ ਹੈ। ਸਟੈਂਡਰਡ ਹੈ, ਇਲੈਕਟਰਾ ਜੀ। ਹੁਣ ਬਾਕੀ ਤੁਹਾਨੂੰ ਸਾਡੇ ਕੈਮਰਾਮੈਨ ਦੱਸਣਗੇ ਜੀ। ਆ ਲਓ ਜੀ। ਹਾਂਜੀ ਹੁਣ ਤੁਸੀਂ ਆਵਾਜ਼ ਚੈੱਕ ਕਰੋ ਜੀ। BS2 2009 ਮਾਡਲ ਪੁੱਠੇ ਗੇਅਰਾਂ ਵਾਲਾ ਇਲੈਕਟਰਾ। ਚੱਲ ਬਈ ਚਲੋ ਬਈ ਸ਼ੇਰਾ ਇਹ ਸਾਲਿਆ। ਮਾਨ ਸਾਹਿਬ ਦੀ ਫੋਟੋ ਵੀ ਲੱਗੀ ਹੋਈ ਹੈ। ਆ ਵੀ ਰੇਸ ਦੇ ਕੇ ਦਿਖਾਓ। ਬੰਦ ਕਰ ਦੇ। ਆਏ ਜੀ BS2 ਦੀ। ਹੁਣ ਸਾਨੂੰ BS3 ਦੀ ਦਿਖਾਉਂਗੇ 2014 ਮਾਡਲ। ਹੁਣ 2014 ਮਾਡਲ ਜੀ BS3 2014 ਮਾਡਲ ਸਟੈਂਡਰਡ। ਇਹਦੀ ਆਵਾਜ਼ ਚੈੱਕ ਕਰੋ। ਚੱਲ ਬਈ ਸੁੱਚ ਲਾ ਲੈ। ਰੇਸ ਦੇ ਕੇ ਦਿਖਾ ਬਈ। ਬਾਬੀ ਕਰਦੇ ਬੰਦ। ਹੁਣ ਬਈ ਤੁਹਾਨੂੰ ਦੋਵਾਂ ਦੀ ਚੱਲਦਿਆਂ ਦੀ ਆਵਾਜ਼ ਸੁਣਾਉਂਗੀ। ਹਾਂਜੀ ਸਟੈਂਡਰਡ ਦੀ ਤੁਰਦੇ ਦੀ ਆਵਾਜ਼ ਦੇਖੋ। ਕਦਾ ਪਟਾਕਾ ਵੀ ਚੱਲਦਾ ਵਿੱਚ ਨੂੰ ਜੀ। ਪਟਾਕਾ ਮਾਰਨਾ ਰਿਕਮੈਂਡ ਨਹੀਂ ਹੈ ਜੀ। ਇੰਜਣ ਤੇ ਬਹੁਤ ਅਸਰ ਪੈਂਦਾ ਜੀ। 20 ਜ਼ਿਆਦਾ ਚਲਾਨ ਹੋ ਸਕਦਾ। ਆ ਜਾ ਬਈ ਸ਼ੇਰਾ। 2009 ਮਾਡਲ ਇਲੈਕਟਰਾ। ਆਵਾਜ਼ ਸੁਣੋ ਤੁਰਦੇ ਦੀ। ਤੇਲ ਡਾਊਨ ਕਰ ਲੈਂਦਾ। ਚੱਲ ਦੋਨਾਂ ਦੇ ਇਕੱਠਿਆਂ ਦੀ ਆਵਾਜ਼ ਸੁਣਾ ਦਈਏ। ਚੱਲ ਬਹੁਤ ਧੰਨਵਾਦ ਤੁਹਾਡਾ। ਤੁਸੀਂ ਨੇ ਇੱਥੇ ਤੱਕ ਸਾਡੀ ਵੀਡੀਓ ਦੇਖੀ। ਜੇ ਤੁਹਾਨੂੰ ਇੱਦਾਂ ਦੀ ਵੀਡੀਓ ਹੋਰ ਚਾਹੀਦੀਆਂ ਜੀ ਤਾਂ ਸਾਨੂੰ ਦੱਸੋ ਜੀ ਕਮੈਂਟਾਂ 'ਚ ਵੀ ਤੁਹਾਨੂੰ ਕਿਆ ਚਾਹੀਦਾ, ਕਿਆ ਪਸੰਦ ਕਰੋਗੇ ਤੁਸੀਂ ਬੁਲਟਾਂ 'ਚ ਦੇਖਣਾ। ਬਸ ਬਾਕੀ ਸਾਨੂੰ ਪਤਾ ਹੀ ਹੈ।